हेलो फ्रेंड्स, वेलकम टू आवर यूट्यूब चैनल ड्रीमी कपल। गुड मॉर्निंग, सवेर हो चुकी है, उठ चुके हैं, तुसी देख सकते हो पिछे व्यू। तो जिदा तुसी देख सकते हो सवेरे सवेरे बंदा उठे तो व्यू इदा का मिले, नज़ारा ही कुछ होर है। सो आओ देखते हैं की बनाया था मन ने। हेलो फ्रेंड, की हाल चाल है सारे का। एक्चुअली कल बहुत ज़्यादा ठंड सी, तो मेरा पूड़े खाने मन सी, बट राती मन पिज्जा पिज्जा खाने मन सी, तो मैं पिज्जा बनाया। इसलिए मैं सोचा चलो ब्रेकफास्ट में अज बेसन के पूड़े खा लेते जान। तो मैं ये कुछ नहीं, बस नॉर्मल जो घर बनता है बेसन दे विच मैं नमक मिर्च और चाट मसाला पाया, नाल थोड़ा जहा टेस्ट अलग देने लिए वेजिटेबल्स और थोड़े से ऑर्गेनोस, बस और कुछ स्पेशल नहीं है। अनु मैं थोड़ा क्यों अच्छी तरह पाया ताकि नीचे लगे ना। की पाया है इसमें? कुछ खास नहीं पाया, तो नॉर्मल हर घर च बनता बेसन का पूड़ा, और बेसन के नॉर्मल वेजिटेबल्स पाई, प्याज शिमला मिर्च टमाटर, और थोड़ा फ्लेवर देने लिए मैं अपने अकॉर्डिंगली कॉर्न भी पाया, बाकी नमक मिर्च और चंकी चाट मसाला। चलो आओ देखते हैं बनता फिर खाने हैं, बाकी जब तक मौसम एंजॉय करो। हेलो फ्रेंड्स, हूँ आप अपने होटल चो चेकआउट कर चुके हैं, और आप हूँ आज कितने जाना है? अज असी जा रहे हैं जी थिस्की मोनेस्ट्री, रेंचो स्कूल, शे पैलेस, तो होर देखते हैं उधरले पासे कि जगह हैगी है, अज वो कवर करांगे। और मैनू दोबारा भुख लग रही है, तुसी खाओगे जली? जली खा रही, जली बहुत टेस्टी है। चलिए जी, चलो। तो अज का जो मेरा गेटअप है ये मनप्रीत जी ने सुजेस्ट किया, पता नहीं शायद मैं उदा लग रहा है कि मेरा हेयर स्टाइल पुरानी पिक्चर से हीरोइन वगू लग रहा है। चलो ठीक है, आप हीरोइन दिखते तो नहीं, बट आप गेटअप तो लाई सकते हैं ना माड़ा मोड़ा, ठीक है ना, है ना। तो यह मनप्रीत जी के सुजैशन के अकॉर्डिंगली होया, बाकी तुसी दसो कमेंट करके कि मैं अज कि लग रही हूँ। चलो थोड़ा थोड़ा अच्छा करती हो, मैं खुश करती हो, थोड़े कमेंट्स ना खुश हो जाती हूँ। सो फ्रेंड्स, ये शायद साडा पहला ट्रिप है, रोड ट्रिप है जिहड़ा असीं इन्ना लोंग लाया, तो बहुत मज़ा आ रहा। बाकी तुसीं भी कमेंट्स च दसो कि तुहानूं किदां ट्रिप लाना पसंद है, फैमिली नाल, फ्रेंड्स नाल, के सोलो या कपल। मेरा व्यू लोगे तो मैं तो कहूँगा कि फैमिली नाल अपना मज़ा, सोलो अपना मज़ा, बाकी दमन अपने व्यूज देगी, तो तुसी अपने अपने व्यूज दियो हूँ दमन दी। मेरे लिए तो सारे ट्रिप का एक अलग एक्सपीरियंस है, फ्रेंड्स नाल अलग एक्सपीरियंस है, फैमिली नाल। फ्रेंड्स नाल मैं सिर्फ एक ही बार ट्रिप ते गई हाँ, क्योंकि मेरे पापा नहीं जान देंदे सीगे, और खुद नूं भी थोड़ा इन्ना ज़्यादा पसंद नहीं सी। मैंने याद है एक बारी मैं शायद फर्स्ट ईयर च सीगी, तो मैं बैंगलोर मैसूर गई थी फ्रेंड्स नाल ट्रिप, और पहला तो मैं पापा नूं, ईवन मेरी मतलब फर्स्ट कजन्स भी मेरे नाल सीगियां दो, फिर भी मेरे पापा बहुत मुश्किल नाल मन्ने। उस तो बाद पापा दे मन्नन तो बाद भी जिस दिन आपां जाणा, मतलब मैं इन्नी एक्साइटिड हो के पूरी शॉपिंग कीती और सब कुछ, फिर भी जिस दिन मैं जाना सी पापा छोड़न गए मैनू, और सारी फ्रेंड सब रेडी है, और पापा मैंने कह रहे देख लै हले भी सोच लै ना जा, तो मैं उन्हें मन सोचा अच्छा मतलब है मैं मौका कितना छड़ सकती हाँ। मैं कह नहीं नहीं पापा हूँ तो कैंसल कर ही नहीं सकते, हूँ तो मैडम ही नाराज हो जाएगी, हूँ तो जाने ही पैना, मजबूरी है। तो फिर 9 डेज का ट्रिप सी, मैं अज भी याद है जिस दिन मैं आई आते ही पहले पापा के वर्ड ऐसे 9 दिन मैं पिछों सुता नहीं हाँ। आखिरी ट्रिप सीगा विआह तो बाद अपने घर वालों नाल जाई जिथे जाना है, मैं नहीं जान देना। बाकी फैमिली नाल अलग मजा है, आप कल्ले इदा कभी ट्रिप ते आए नहीं हाँ, मनप्रीत बिल्कुल सही कह रहे हैं,
ਤੇ ਸਾਡਾ ਫਰਸਟ ਹੀ ਟ੍ਰਿਪ ਹੈ ਤਾਂ ਇਕੱਲੇ ਔਰ ਠੀਕ ਹੈ ਹਾਂ ਕਿਤੇ ਨਾ ਕਿਤੇ ਅਸੀਂ ਮਿਸ ਕਰਦੇ ਹਾਂ ਜਿਵੇਂ ਕਈ ਵਾਰ ਫੋਟੋਗ੍ਰਾਫਸ ਲਈ ਕਈ ਵਾਰ ਕੁਛ ਇੰਜੋਇਮੈਂਟ ਇੱਦਾਂ ਹੁੰਦੇ ਆ ਜੋ ਨਾਲ ਕੋਈ ਇੱਕ ਗਰੁੱਪ ਹੋਏ ਬੰਦਾ ਤਾਂ ਹੀ ਕਰ ਸਕਦਾ ਫੈਮਿਲੀ ਮੈਂਬਰਸ ਹੋਣ ਜਾਂ ਫਰੈਂਡਸ ਹੋਣ ਤਾਂ ਹੀ ਹੁੰਦਾ ਬਟ ਠੀਕ ਹੈ ਫਿਰ ਆਪਾਂ ਮੈਨੇਜ ਕਰ ਲੈਂਦੇ ਹਾਂ ਪਿਕਸ ਵੀ ਆਪਾਂ ਕਿ ਕਦੀ ਕਿਸੇ ਨੂੰ ਕਹਿ ਦਿੰਦੇ ਹਾਂ ਹਾਂਜੀ ਭਈਆ ਤੁਸੀਂ ਕਰ ਦਿਓ ਕਦੀ ਕਿਸੇ ਨੂੰ ਕਹਿਤਾ ਹਾਂ ਕਿਤੇ ਪੁਆਇੰਟ ਤੇ ਜਾ ਕੇ ਹੁੰਦਾ ਕਿ ਹਾਂ ਯਾਰ ਨਾਲ ਕੋਈ ਹੁੰਦਾ ਤਾਂ ਬਟ ਇਹ ਵੀ ਇੱਕ ਅੱਛਾ ਐਕਸਪੀਰੀਅੰਸ ਹੈ ਨਾ ਬਾਕੀ ਤੁਸੀਂ ਵੀ ਸਾਨੂੰ ਦੱਸੋ ਕਿ ਤੁਹਾਡੀ ਕੀ ਸੁਜੈਸ਼ਨ ਹੈ ਤੁਹਾਨੂੰ ਤੁਸੀਂ ਆਪਣੀ ਚੋਇਸ ਦੱਸੋ ਕਮੈਂਟ ਸੈਸ਼ਨ 'ਚ ਕਮੈਂਟ ਕਰਕੇ ਕਿ ਤੁਹਾਨੂੰ ਕਿਹੜੇ ਟ੍ਰਿਪ ਪਸੰਦ ਨੇ ਸੋਲੋ ਪਸੰਦ ਹੈ ਫਰੈਂਡਸ ਪਸੰਦ ਹੈ ਜਾਂ ਫੈਮਿਲੀ ਨਾਲ ਤੁਸੀਂ ਕਿੱਦਾਂ ਜਾਣਾ ਪਸੰਦ ਕਰਦੇ ਹੋ ਵਿਊ ਚੈੱਕ ਕਰੋ ਜੀ ਸਾਹਮਣੇ ਮੈਂ ਨਾ ਵੀ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਦਿਖਾਉਂਦਾ ਕਿ ਕਿੱਦਾਂ ਗਰਾਊਂਡ ਏਰੀਆ ਵੀ ਨਾਲ ਨਜ਼ਰ ਆ ਰਿਹਾ ਪਿੱਛੋਂ ਦੀ ਠੀਕ ਹੈ ਥੈਂਕ ਯੂ ਹੁਣ ਅਸੀਂ ਥਿਸਕੀ ਮੋਨੈਸਟਰੀ ਪਹੁੰਚ ਗਏ ਜੀ ਮੋੜ ਮੁੜ ਚੁੱਕੇ ਹਾਂ ਅਤੇ ਤਕਰੀਬਨ 1 ਕਿਲੋਮੀਟਰ ਦਿਖਾ ਰਿਹਾ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਮੋਨੈਸਟਰੀ ਦੇ ਦੇਖੋ ਅਸੀਂ ਬੈਕ ਕੀਤਾ ਅਸੀਂ ਪਾਗਲ ਹੈਗੇ ਹਾਂ ਕਦੀ ਅਸੀਂ ਇੱਧਰ ਜਾਂਦੇ ਹਾਂ ਕਦੀ ਅਸੀਂ ਉੱਧਰ ਜਾਂਦੇ ਹਾਂ ਹੁਣ ਤਾਂ ਮੂੰਹ ਦਿਖਾਉਂਦੇ ਹਾਂ ਸਟੂਪਾ ਆਹ ਦੇਖੋ ਜੀ ਆਹ ਲੱਗੇ ਹੋਏ ਨੇ ਸਟੂਪਾ ਤੁਸੀਂ ਵਿਊ ਦੇਖ ਸਕਦੇ ਹੋ ਜੀ ਥਿਸਕੀ ਮੋਨੈਸਟਰੀ ਤੋਂ ਇਹ ਗੱਡੀ ਪਾਰਕਿੰਗ ਦੀ ਥਾਂ ਹੈ ਪਾਰਕਿੰਗ ਲੱਗੀ ਹੋਈ ਹੈ ਇਹ ਦਮਨ ਖੜੀ ਹੈ ਠੰਡ ਲੱਗ ਰਹੀ ਹੈ ਜੈਕਟ ਪਾ ਲਓ ਇਹ ਦੇਖੋ ਜੀ ਸਤੂਪਾ ਉਹ ਦੇਖੋ ਉੱਧਰ ਖਰਦੂੰਗਲਾ ਐਂਡ ਇਹ ਸਾਰਾ ਲੇਹ ਹੈ ਉਹ ਪਰੇ ਜਾ ਕੇ ਲੇਹ ਆਉਂਦਾ ਉੱਧਰ ਇਹ ਮੇਰੇ ਹਿਸਾਬ ਨਾਲ ਸ਼ਾਇਦ 6 ਹੈ ਜਿੱਥੇ 6 ਪੈਲਸ ਹੈਗਾ ਉਹ ਪਹਾੜੀ ਦੇ ਪਿੱਛੇ ਆਈ ਥਿੰਕ ਸੋ ਲੇ ਹੈ ਚਲੀਏ ਥਿਸਕੀ ਮੋਨੈਸਟਰੀ ਇਹ ਮੋਨੈਸਟਰੀ ਸੈਂਟਰਲ ਲੱਦਾਖ ਦੀ ਸਭ ਤੋਂ ਉੱਚੀ ਮੋਨੈਸਟਰੀ ਗਿਣੀ ਜਾਂਦੀ ਹੈ ਜੀ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਓਪਨ ਰਹਿੰਦੀ ਹੈ ਅਤੇ ਲੇਹ ਤੋਂ ਤਕਰੀਬਨ 22 ਕਿਲੋਮੀਟਰ ਦੀ ਦੂਰੀ 'ਤੇ ਇਹ ਹੈਗੀ ਹੈ
ਪਹਾੜੀ ਤੇ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਉੱਚੀ ਪਹਾੜੀ ਤੇ ਆ ਐਂਡ ਇਹਦੀ ਹਾਈਟ ਤਕਰੀਬਨ 3600 meters ਹੈ ਲਗਭਗ 12,000 feet ਤੇ ਹੈ ਤੇ ਆਓ ਚੱਲਦੇ ਹਾਂ ਅੰਦਰ ਤੇ ਇਹ ਕੁਛ ਇਹਨਾਂ ਦੇ ਮੰਤਰ ਉਚਾਰਨ ਕਰਦੇ ਨੇ ਤੇ ਕਹਿੰਦੇ ਨੇ ਘੁਮਾਉਂਦੇ ਨੇ ਤੇ ਜਦੋਂ ਤੁਸੀਂ ਇੱਥੇ ਆਓ ਇਹ ਜ਼ਰੂਰ ਘੁਮਾਉਣੇ ਚਾਹੀਦੇ ਹੈ ਤੇ ਹੁਣ ਆਓ ਅਸੀਂ ਅੱਗੇ ਟਿਕਟਾਂ ਲੈਂਦੇ ਹਾਂ ਅੰਦਰ ਐਂਟਰੀ ਟਿਕਟ ਲੈਂਦੇ ਹਾਂ ਸੋ ਹੁਣ ਅਸੀਂ ਐਂਟਰੀ ਟਿਕਟ ਲੈ ਚੁੱਕੇ ਹਾਂ ਜੀ 50 rupees ਈਚ ਦੀ ਟਿਕਟ ਹੈ ਅਤੇ ਇੱਥੇ ਲਿਖਿਆ ਹੋਇਆ ਜੀ ਪੂਰੇ 6 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਓਪਨ ਰਹਿੰਦੀ ਹੈ 2 breaks ਹੁੰਦੇ ਨੇ 1 ਵਜੇ ਤੋਂ ਲੈ ਕੇ 1:30 ਵਜੇ ਤੱਕ ਅਤੇ ਫਿਰ 4 ਵਜੇ ਤੋਂ ਲੈ ਕੇ 4:15 ਵਜੇ ਤੱਕ ਅਤੇ ਇਹ ਕੁਛ ਮੇਨ ਪਲੇਸਿਸ ਨੇ ਇੱਥੇ ਜਿਹੜੀਆਂ ਕਿ ਤੁਸੀਂ ਵਿਜ਼ਿਟ ਕਰ ਸਕਦੇ ਹੋ ਐਂਡ ਵਿੱਚੋਂ ਅੱਜ ਸ਼ਾਇਦ 1 ਜਾਂ 2 ਪਲੇਸਿਸ ਬੰਦ ਨੇ ਕਿਉਂਕਿ ਕਾਫੀ ਨੇ ਇੱਥੇ ਨਾ ਮੈਂ ਹੁਣ ਜਿਸ ਟਾਈਮ 'ਤੇ ਅਸੀਂ ਆਏ ਹਾਂ ਨਾ ਕਾਫੀ ਜਗ੍ਹਾ 'ਤੇ ਕੰਸਟਰਕਸ਼ਨ ਵਗੈਰਾ ਜਾਂ ਕਾਫੀ ਜਗ੍ਹਾ 'ਤੇ ਕੁਛ ਨਾ ਕੁਛ ਚੇਂਜਿਸ ਵਗੈਰਾ ਚੱਲ ਰਹੇ ਨੇ ਇਸ ਕਰਕੇ ਉਹ ਕਹਿ ਰਹੇ ਨੇ ਕਿ ਬੰਦ ਹੈ ਕਿਉਂਕਿ ਤਕਰੀਬਨ ਕਹਿੰਦੇ ਨੇ ਨਵੰਬਰ ਦੇ ਐਂਡ ਤੱਕ ਨਵੰਬਰ 15 ਨਵੰਬਰ ਤੱਕ ਇਹ ਸਾਰਾ ਬੰਦ ਕਰ ਦਿੰਦੇ ਆ ਅਤੇ ਉਦੋਂ ਤੱਕ ਫਿਰ ਇਸ ਜਿਵੇਂ ਕਹਿ ਲਓ ਵੀ ਆਪਾਂ ਸੰਭਾਲ ਦਿੰਦੇ ਹਾਂ ਸਾਰਾ ਕੁਛ ਅਤੇ ਕੁਛ ਨਾ ਕੁਛ ਜਿਵੇਂ ਕੁਛ ਰਹਿੰਦਾ ਵਾ ਕਿਉਂਕਿ ਨੋਰਮਲੀ ਸੀਜ਼ਨ ਦੇ ਵਿੱਚ ਤਾਂ ਟੂਰਿਸਟ ਹੁੰਦਾ ਉਦੋਂ ਇਹ ਕੰਸਟਰਕਸ਼ਨ ਵਗੈਰਾ ਕਰਦੇ ਨਹੀਂ ਹੈ ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਹੁੰਦੇ ਨੇ ਅਤੇ ਹੁਣ ਇਸ ਟਾਈਮ ਥੋੜ੍ਹਾ ਟੂਰਿਸਟ ਘੱਟ ਹੁੰਦਾ ਇਸ ਕਰਕੇ ਕੁਛ ਜਗ੍ਹਾ ਬੰਦ ਕਰਕੇ ਕੁਛ ਜਗ੍ਹਾ 'ਤੇ ਕੰਸਟਰਕਸ਼ਨ ਵਗੈਰਾ ਸ਼ੁਰੂ ਕਰ ਦਿੰਦੇ ਨੇ ਅਤੇ ਆਓ ਅੱਗੇ ਚੱਲਦੇ ਹਾਂ ਇੱਕ ਗੱਲ ਹੋਰ ਹੈ ਕਿ ਇੱਥੇ ਮੋਨੈਸਟਰੀਜ਼ ਨਾ ਬਹੁਤ ਉੱਚੀਆਂ ਉੱਚੀਆਂ ਜਗ੍ਹਾ 'ਤੇ ਬਣੀਆਂ ਹੋਈਆਂ ਪਹਾੜ ਦੇ ਉੱਚੀ ਉੱਚੀ ਮਤਲਬ ਈਵਨ ਕਿ ਅਸੀਂ ਦੇਖੋ ਕਿੰਨੀ ਉੱਚਾਈ ਤੱਕ ਆ ਗਏ ਕਾਰ ਲੈ ਗਏ ਉਸ ਤੋਂ ਵੀ ਆ ਕੇ ਫਿਰ ਕਿੰਨੀ ਉੱਚੀ ਹੈ ਹੁਣ ਐਂਟਰ ਕਰ ਗਏ ਹਾਂ ਜੀ ਮੇਨ ਗੇਟ ਦੇਖੋ ਐਂਟਰੈਂਸ ਗੇਟ ਦੇਖੋ ਕਿੰਨਾ ਪਿਆਰਾ ਮਤਲਬ ਆਰਚੀਟੈਕਟ ਦੇਖੋ ਕਿੰਨਾ ਪਿਆਰਾ ਕਲਰਫੁੱਲ ਗੇਟਸ ਬਣਾਏ ਹੋਏ ਆ ਬਹੁਤ ਅੱਛੇ ਮਤਲਬ ਨਾ ਮੈਂ ਜਿਵੇਂ ਲੱਦਾਖ ਆਏ ਹਾਂ ਅਤੇ ਦੇਖ ਰਹੇ ਹਾਂ ਕਿ ਇੱਥੇ ਲੱਕੜ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ ਲੱਕੜ 'ਚ ਇਹਨਾਂ ਨੇ ਬਹੁਤ ਡਿਜ਼ਾਇਨਿੰਗ ਕੀਤੀ ਹੋਈ ਹੈ ਅਤੇ ਇੱਥੇ ਕੁਛ ਰੈਸਟੋਰੈਂਟ ਹੈ ਨਾਲ ਗੈਸਟ ਹਾਊਸ ਹੈ ਐਂਡ ਸੋਵੀਨੀਅਰ ਸ਼ੋਪ ਹੈ ਜਿੱਥੋਂ ਤੁਸੀਂ ਲੱਦਾਖ ਦੇ ਰਿਗਾਰਡਿੰਗ ਕੋਈ ਚੀਜ਼ਾਂ ਲੈ ਸਕਦੇ ਹੋ ਘਰ ਲਿਜਾਣ ਲਈ ਸਟੈਚੂਜ਼ ਨੇ ਕੀ ਚੇਨਸ ਨੇ ਬੁੱਕਸ ਨੇ ਬਹੁਤ ਤਰ੍ਹਾਂ ਦੀਆਂ ਦਲਾਈ ਰਾਮਾ ਦੀਆਂ ਬੁੱਕਸ ਤੁਹਾਨੂੰ ਇੱਥੇ ਮਿਲ ਜਾਣਗੀਆਂ ਉਹਨਾਂ ਦੀ ਪੂਰੀ ਹਿਸਟਰੀ ਮਿਲ ਜਾਏਗੀ ਕਿ ਉਹਨਾਂ ਨੇ ਮਤਲਬ ਉਹਨਾਂ ਦਾ ਜਿਹੜਾ ਪੀਰੀਅਡ ਸੀਗਾ ਉਹ ਕਿੱਦਾਂ ਦਾ ਰਿਹਾ ਐਂਡ ਉਹ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਗਏ ਅਤੇ ਸ਼ੋ ਪੀਸਿਸ ਮਿਲ ਜਾਣਗੇ ਕੁਛ ਫਰਿੱਜ ਮੈਗਨੈਟਸ ਨੇ ਫਲੈਗਸ ਨੇ ਕੁਛ ਇੱਥੇ ਲੱਦਾਖ ਦੇ ਕਲਚਰ ਦੇ ਕੱਪੜੇ ਨੇ ਤੁਸੀਂ ਉਹ ਲੈ ਸਕਦੇ ਹੋ ਹੈਟਸ ਨੇ ਅਤੇ ਆਓ ਅੱਗੇ ਚੱਲਦੇ ਹਾਂ ਦੋ ਰਸਤੇ ਹੈ ਜੀ ਉੱਪਰ ਜਾਣ ਦੇ ਤੁਸੀਂ ਚੜ੍ਹਾਈ ਤੋਂ ਵੀ ਜਾ ਸਕਦੇ ਹੋ ਐਂਡ ਸਟੇਅਰਸ ਤੋਂ ਵੀ ਜਾ ਸਕਦੇ ਹੋ ਅਤੇ ਹੁਣ ਅਸੀਂ ਸਟੇਅਰਸ ਤੋਂ ਜਾ ਰਹੇ ਹਾਂ ਕਿਉਂਕਿ ਚੜ੍ਹਾਈ ਤਾਂ ਬਹੁਤ ਜ਼ਿਆਦਾ ਹੀ ਉਹ ਹੈ ਤਿੱਖੀ ਹੈ ਅਤੇ ਚੜ੍ਹਨੀ ਔਖੀ ਹੈ ਸਟੇਅਰਸ ਤੋਂ ਚੱਲਦੇ ਹਾਂ ਥੋੜ੍ਹਾ ਥੱਕ ਜਾਵਾਂਗੇ ਸਾਹ ਚੜ੍ਹ ਜਾਏਗਾ ਕੋਈ ਗੱਲ ਨਹੀਂ ਪਰ ਸਟੇਅਰਸ ਤੋਂ ਚੱਲਦੇ ਹਾਂ ਤੁਸੀਂ ਇੱਥੋਂ ਦੇਖ ਸਕਦੇ ਹੋ ਜੀ ਇਹ ਚੀਜ਼ ਜਿਹੜੀ ਹੈ ਇਹ ਤੁਹਾਨੂੰ ਤਕਰੀਬਨ ਲੱਦਾਖ ਦੇ ਹਰ ਜਗ੍ਹਾ 'ਤੇ ਹਰ ਕੋਨੇ 'ਚ ਮਿਲ ਜਾਏਗੀ ਅਤੇ ਕਹਿੰਦੇ ਨੇ ਕਿ ਇਹਨੂੰ ਘੁਮਾਉਂਦੇ ਆ ਮੰਤਰ ਜਦੋਂ ਇਹ ਮੌਕਸ ਵਗੈਰਾ ਆਪਣਾ ਪਾਠ ਵਗੈਰਾ ਕਰਦੇ ਆ ਜਾਂ ਪ੍ਰੇਅਰ ਕਰਦੇ ਨੇ ਤਾਂ ਇਹਨੂੰ ਘੁਮਾਉਂਦੇ ਆ ਅਤੇ ਹੁਣ ਦਮਨ ਘੁਮਾ ਰਹੀ ਹੈ ਇਹਨੂੰ ਮੈਂ ਘੁਮਾ ਚੁੱਕਾ ਦਮਨ ਘੁਮਾ ਰਹੀ ਹੈ ਅਤੇ ਦੇਖੋ ਇੱਥੋਂ ਲੇਹ ਸਿਟੀ ਦਾ ਪੂਰਾ ਵਿਊ ਨਜ਼ਰ ਆ ਰਿਹਾ ਥੋੜ੍ਹਾ ਹੋਰ ਉੱਪਰ ਚੱਲਾਂਗੇ ਹੋਰ ਵਿਊ ਜ਼ਿਆਦਾ ਕਲੈਰਿਟੀ ਨਾਲ ਨਜ਼ਰ ਆਏਗਾ ਪਰ ਤੁਸੀਂ ਦੇਖ ਸਕਦੇ ਹੋ ਐਂਡ ਬਹੁਤ ਇੱਕ ਅੱਛੀ ਦੇਖੋ ਚੀਜ਼ ਹੈ ਜੇ ਤੁਸੀਂ ਨੋਟਿਸ ਕੁਛ ਕਰੋਗੇ ਤਾਂ ਇੱਕ ਸਾਈਡ 'ਤੇ ਬਿਲਕੁਲ ਮਿੱਟੀ ਵਾਲੇ ਪਹਾੜ ਨੇ ਬਿਲਕੁਲ ਮਿੱਟੀ ਹੈ ਐਂਡ ਦੂਜੀ ਸਾਈਡ 'ਤੇ ਗ੍ਰੀਨਰੀ ਹੈ ਦੇਖੋ ਦੋ ਚੀਜ਼ਾਂ ਬਿਲਕੁਲ ਐਨ ਸਾਫ਼ ਨਜ਼ਰ ਆ ਰਹੀਆਂ
वाओ बहुत अच्छा बनाया हुआ है। इतने शूज़ उतारन की जगह है तो क्योंकि टैंपल है इस करके शूज़ उतार के ही एंटर करांगे। तो कुछ देखो इन्होंने जोड़े लद्दाख के स्टैचूज कह लो ड्रैगन स्टैचूज बनाए हुए है। तो वैसे मैं किसी पूछया इतने तो वह कहते हैं कि मतलब बिल्कुल इदा दी सेम मोनेस्टरी जी है वह तिब्बत च बनी हुई है एंड उन्होंने बिल्कुल वो रिसेंबलेंस ही इतने बनाई है। सो कहते लद्दाख के दो मोनेस्टरीज सब तो उच्चिया ने दूजी का नाम मैं पता नहीं है बट उन्होंने पहली मोनेस्टरी यही है कि 12,000 फीट पर बनी हुई है। तो तुम देख सकते हो 12,000 फीट पर आए हैं पूरा सह चढ़िया हुआ है। सो तुसी देख सकते हो टैंपल का गेट है इनू एंटर करते हैं। देखो एंटर करते सार बिल्कुल सामने दलाई लामा जी की एक फोटो पई है एंड मतलब देख के ऐन लग रहा कि वो सामने बैठे हुए हैं। मैंने लगता है शायद 3D या 4D पिक्चर उन्होंने बनाई हुई है बहुत सोहनी एंड बहुत ही कलैरिटी है पिक्चर च ऐन लग रहा कि दूरों ऐन लग रहा कि दलाई लामा जी आप बैठे हुए हैं। मतलब सामने मैं एंटर किया तो मैनू तो ऐसे ही लगे कि बिल्कुल सामने बैठे हुए हैं। तो यह जी कुछ इन्होंने बुद्धा जी की स्टैचूज ने वैसे इतने हर जगह पर लिखा हुआ है कि जो प्रेयर होती है तो तुसी मॉन्क्स नू बिल्कुल डिस्टर्ब नहीं करना एंड हर जगह पर नोटिस लगा हुआ है क्योंकि ये इस रूल नू लैके बहुत स्ट्रिक्ट ने। सो कुछ टैंपल्स टैंपल्स बने हुए हैं इन्हों की हिस्टरी है तो मथा टेकते हैं तो अगे चलते हैं। उदम मैं भूख लग गई है नहीं कुछ खाना है बट इतने कुछ अवेलेबल नहीं है असी गड्डी नीचे खड़ी है तो कहीं मैं इतनी भूख लगी हुई है। आइसक्रीम कहती आइसक्रीम मिलती भी है मैं आइसक्रीम लैके दो आइसक्रीम खान लगी है जी। आओ चलते हैं वापस नीचे नीचे उतरन लगे कोई इन्नी थकावट नहीं होंगी क्योंकि साह भी नहीं फूलता थले बंदा भज्जा ही जाता बट ऑब्वियसली गल है कि उपर चढ़न लगे थोड़ा जोर लगता इस करके थोड़ा सह चढ़ जाता क्योंकि इतने ऑक्सीजन की भी प्रॉब्लम है एंड बहुत हाइट पर भी असी जा रहे हैं इस करके थोड़ा जहा साफ फूल जाता है। हाँ जी फ्रेंड तो हूँ अभी थिक्सी मोनेस्ट्री तो होके आ गए
ਤੇ ਹੁਣ ਅਸੀਂ ਰੈਂਚੋ ਸਕੂਲ ਵੱਲ ਜਾ ਰਹੇ ਹਾਂ ਤੇ ਚਲੋ ਇਕੱਠੇ ਚੱਲ ਰਹੇ ਹਾਂ ਮੇਰੇ ਖਿਆਲ ਤੋਂ 2 ਕਿਲੋਮੀਟਰ ਹੈ ਸ਼ਾਇਦ ਚਲੋ ਤੇ ਹੁਣ ਤੁਹਾਨੂੰ ਮਿਲਦੇ ਹਾਂ ਜੀ ਅਗਲੇ ਵਲੌਗ 'ਚ ਅਤੇ ਅਗਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਜਾਵਾਂਗੇ ਜੀ ਇੰਡੀਆ ਦਾ ਕਹਿ ਲਓ ਜਾਂ ਵਰਲਡ ਦਾ ਕਹਿ ਲਓ ਸਭ ਤੋਂ ਮਸ਼ਹੂਰ ਸਕੂਲ ਜਿੱਥੇ 3 ਇਡੀਅਟਸ ਦੀ ਸ਼ੂਟਿੰਗ ਹੋਈ ਹੋਈ ਹੈ ਰੈਂਚੋ ਸਕੂਲ ਚੱਲਦੇ ਹਾਂ ਰੈਂਚੋ ਸਕੂਲ ਜਾਵਾਂਗੇ ਅਤੇ ਦੇਖਾਂਗੇ ਕਿ ਉੱਥੇ ਕਿੱਦਾਂ ਦਾ ਬਣਿਆ ਹੋਇਆ ਕਿੱਦਾਂ ਦਾ ਸਟਰਕਚਰ ਹੈ ਕਿ ਸੇਮ ਉੱਦਾਂ ਦਾ ਹੀ ਹੈ ਅਤੇ ਬਾਕੀ ਚੈਨਲ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਐਂਡ ਕਮੈਂਟ ਕਰੋ ਅਤੇ ਕਮੈਂਟਸ ਦੇ ਵਿੱਚ ਇਹ ਦੱਸਣਾ ਜ਼ਰੂਰ ਕਿ ਅਗਰ ਕੁਛ ਗਲਤੀ ਹੋ ਰਹੀ ਹੈ ਜਾਂ ਕੁਛ ਅਸੀਂ ਕਿਸੇ ਚੀਜ਼ ਤੋਂ ਲੈਕ ਕਰ ਰਹੇ ਹਾਂ ਤਾਂ ਜ਼ਰੂਰ ਸਾਨੂੰ ਸਪੋਰਟ ਕਰੋ ਸਾਨੂੰ ਦੱਸੋ ਕਿ ਅਸੀਂ ਕਿੱਥੇ ਗਲਤੀ ਕਰ ਰਹੇ ਹਾਂ ਅਸੀਂ ਜ਼ਰੂਰ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਸੋ ਦੇਖਦੇ ਰਹੋ ਡ੍ਰੀਮੀ ਕਪਲ ਗੁੱਡ ਬਾਏ